آل محمد اللهم صل على محمد وآل محمد اللهم يا مدبر الأمور يا بائس من في القبور يا مدري البحور يا مدين الحديد لداود عليه الصلاة والسلام رب ذو الجلال جملہ مومنین مومنات دا دربار اقدس اشتور آیا قبول فرما اچھی آواز نال آمین آکھیا کرو ایو ہی تھوڑا منافع ہے جتنے مومن اس دربار اقدس چاندن بڑیاں بڑیاں امیداں آساں حسرتاں دنیا اور آخرت دیاں لے کے آندن زہرا دے مخدوم پتر دے آج دے دے پیشی ویلے دے آخری سجدے دا واسطے انہ ساریاں دے جمعی مہمات مشکلات دور فرما ہر تنگ دست دیاں تنگ دستیاں دور فرما جڑے قدم چاہ کے شریف آئے انہاں قدماں نوں عبادت دے لمحے شامل فرما 35 سال 36 ہو گئے ایو مجلس پڑھ دیاں خداوند عالم بحق محمد و اہل بیت محمد زندگی دا بھروسہ نہیں سچ بولن دی توفیق عطا فرمائیں اور 14 دی عدالت عالیہ دے وچ اس دے سرکار دے مدہ خان ہو کے پیش ہو بھی ظالم بن کے پیش نہ ہو سانو سچ بولن دی توفیق عطا فرما ساڈے دلاں چوں ریاکاریاں نوں دور فرما قیامت تک ذکر جاری ہو ساری رہے بانیان مجالس میرے واجب الاحترام میاں نظر حسین دے روح نوں مالک اس ذکر دا صدقہ تقویت پہنچاوے جوانی دی موت میاں غلام شبیر نو مالک قبر سکون عطا کرے نذیر حسین نو میں ساریاں واسطے دعا منگنی ہے جیڑے بھی ٹر گئے نے اس دیس تو میری ساریاں واسطے دعا ہے میرے واسطے او سارے میرے سر تے شفقت دا ہاتھ رکھ دے مالک انہاں دیاں قبراں منور کرے اور انہاں دی اولاد نو دنیا دے سارے دکھاں غماں تو محفوظ و مامون فرماوے بے اولاداں نو اولاد عطا کر بالخصوص میاں علی حسین عطا حسین نو ہور بھی جڑے بے اولاد ان سارے نو اولاد نرینا نال نواز بے مائے میں ناچیز دے جنہاں نو اولاد عطا کیتی انہاں دیاں زندگیاں دراز فرما اور انہاں دے مستقبل روشن فرما بیماراں نو صحت عطا کر سارے دعا منگیا ہے میری بیٹی بیمار ہے مالک اس نو صحت کاملہ عاجلہ عطا فرما ربنا تقبل منا انک انت السمیع العلیم اللہم صل علی محمد و آل محمد بر محمد و اہل بیت محمد صلوات بہت جھکی جھکی سلوات پڑھ دے پہ او درود آل محمد پہ بار بار پڑھو یہ ورد خوب ہے ایمان کی تازگی کے لیے اچھی سلوات پڑھو با جماعت سلوات پڑھو اپنے مرحومین دی مغفرت واسطے اللہم صلی علی محمد و آل محمد حاضری ہے کافی نوکری دے چکا دا محرم دڑی ہیں میں کسے جاتے بھی آج دے دیں قصیدہ کدی نہیں پڑیا کیوں جو زہرا دیاں دھیاں دشتے نین واج تسیاں بیٹھیاں آج ہنیواں دی خرائط ہے جیڑا پینل ایسی اس دے گناہ معاف ہو ویسا نہ تیرا اعتقاد بھی جوان ہے کہ آج دا محرم ہے میرا اعتقاد بھی جوان ہے جو آج دا محرم ہے گلشن بطول دیاں نفیس تے انمول کلیاں جیڑیاں مسلے تے آندیاں تائیں سائی کر دیاں اج دشتے نئے نواج بھراواں دے بعد اللہ جانے ہوندا نکی میں نے بسے اللہ میں چونکہ جڑا میرا وقت ہے اس دے وچ ہی پڑھنا ہے حاضری ہو جائے تے منتا میں کدی نہیں کیتیاں ساری زندگی رو نہ رو جیڑا ایتھے آندا ہے اس علیم ولی اللہ بھی پڑھیا ہے تے ماں اس نو حلال دا بھی جمعیا اگے اپنا نصیب ہوندا ہے ہر بندے دا مومن دے نال بھیڑ کرن نال مجلس نہیں پیار نال مجلس سلوات سارے پڑھو مل کے محمد والے محمد دی ذات میں نو مسدس دا حکم ہویا ہے آکھو تا میں مسدس تو مجلس شروع چا کراں سارے اچھی سلوات پڑھو میں نوکری شروع کرا گزارش ہے کہ سادات دی دعا ہوئے نیت صاف ہوئے دل وے 1400 میل دی تھکی ہوئی مسافرہ دے سفر ہوئے گل وچ زہرا دے مخدوم پتر دے نان دا پٹا ہوئے
ਵੱਤ ਬੰਦਾ ਬੁੱਢੜਾ ਨਹੀਂ ਆਉਂਦਾ, ਉਸੇ ਦਾ ਜ਼ਹਿਨ ਬੁੱਢੜਾ ਹੈ ਜਿਹੜਾ ਉਸ ਨੂੰ ਬੁੱਢੜਾ ਸਮਝੇ। ਇਸ਼ਕ ਜਵਾਨ ਹੋਵੇ ਜ਼ਈਫੀ ਕਿੱਥੋਂ ਆ ਪੈਂਦੀ। ਸਲਵਾਤ ਸਾਰੇ ਉੱਚੀ ਪੜ੍ਹੋ ਮੌਲਾ ਦੇ ਨਾਮ ਤੇ। ਸਿਰਫ ਮਿਜ਼ਾਜ ਬੰਦੇ ਮੇਰੇ ਸੰਗੀ ਬੰਦੇ ਸਾਰਿਆਂ ਨੂੰ ਨਾਜ਼ ਹੈ ਨਾ, ਨਾਜ਼ਾ ਹੂੰ ਮੁਸਤਫਾ ਸਾ ਪੈਗੰਬਰ ਮਿਲਾ ਵਸੋ ਸ਼ਾਲਾ ਜੀਓ। ਦੋ ਵਾਰ ਮੇਰੇ ਭਾਈ ਤਜ਼ਕਰਾ ਕੀਤਾ ਹੈ ਕਿ ਹੁਣ ਹਸਨ ਦੇ ਯਤੀਮ ਦੀ ਸ਼ਹਾਦਤ ਦਾ ਟਾਈਮ। ਮੈਂ ਚਾਹੁੰਦਾ ਜੋ ਦੋ ਸਤਰਾਂ ਮਸਾਇਬ ਦੀਆਂ ਸੁਣ ਲਓ ਅਤੇ ਮੈਂ ਟਾਈਮ 'ਚ ਦੇਵਾਂ। ਹਾਜ਼ਰੀ ਮੇਰੀ ਉਹ ਸੀ, ਦੁਆ ਹੈ ਜਿਨ੍ਹਾਂ ਸਿਹਰੇ ਨਹੀਂ ਪਾਏ, ਉਹਨਾਂ ਜਵਾਨਾਂ ਦੇ ਮੱਥੇ 'ਤੇ ਸੱਜੇ ਹੋਏ ਸਿਹਰੇ, ਉਹਨਾਂ ਦੀਆਂ ਭੈਣਾਂ ਵੇਖੇ, ਕਾਸਿਮ ਦੇ ਤੁਰਿਆਂ ਸਿਹਰਿਆਂ ਦਾ ਸਦਕਾ। ਆਦਾ ਪਿਆ ਜਦਾ ਪੁੱਤਰ ਜਵਾਨੀ ਉਹ ਚੜ ਪਾਉਂਦਾ ਮਾਂ ਚੁੰਮਦੀਏ ਸਿਹਰਾ ਪਾ ਕੇ ਆਉਂਦੇ ਸਾਰੇ ਸੱਗਣ ਮਨਦੀ ਗਰ ਰਿਸ਼ਤਾ ਦਾ ਜੀ। ਅਲਹਮਦੁਲਿਲਾ ਅਲਹਮਦੁਲਿਲਾ ਜੀ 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 ਹੱਥ ਨਾਲ ਜੁੜਿਆ ਆਉਂਦੇ ਸਾਰੇ ਜੋਨੇ ਰਿਸ਼ਤਾ ਦਾਰ ਬੁਲੈਂਦੀ ਘਰ ਰਿਸ਼ਤਾ ਦਾਰ ਥੱਕੀ ਨਾ ਬਾਤ ਸੁਣ ਲਓ ਜੀ ਜੀ ਜੀ। ਆਦਾ ਪਿਆ ਜਦਾ ਪੁੱਤਰ ਜਵਾਨੀ ਉਹ ਚੜ ਪਾਉਂਦਾ ਮਾਂ ਚੁੰਮਦੀਏ ਸਿਹਰਾ ਪਾ ਕੇ ਤੇ ਉਹਦੇ ਸਾਰੇ ਸਗ
ਲਗਾਨ ਕਰਨ ਦੀ ਏ ਘਰ ਰਿਸ਼ਤਾਦਾਰ। ਅਗਲੀ ਗੱਲ ਮਾਤ ਪੁੱਤਾਰ ਕੁਹਾਕੇ ਉਹ ਮੈਨੂੰ ਨੌ ਲੱਭਦਾ ਹੱਥ ਗਾਣੇ ਵਾਲਾ ਡਿੱਠੇ ਲਾਸ਼ ਦੇ ਟੁਕੜੇ। ਜੀ ਜੀ ਕਰ ਲੈਣਾ ਦਾ ਮੁਹਰਮ ਦਾ ਪਹਿਲਾ ਡੀ ਪਹਿਲਾ ਪਾਰੇ ਦੇ ਨਹੀਂ ਪਿਆ ਢਲਦਾ ਅਲੀ ਦੀ ਧੀ ਦੇ ਬਖਤ ਪੈ ਢਲਦੇ ਮੁੱਕਦੇ ਪੈ ਨੁਨਾ ਭੈਣਾਂ ਦੇ ਮਾਣ ਜਿਹੜੀਆਂ ਬੇਰਾਵਾਂ ਦੀਆਂ ਆਸਾਂ ਤੇ ਵਤਨ ਟੁਰੀਆਂ। ਸ਼ਾਲਾ ਤੂੰ ਆਬਾਦ ਰਹੇ ਦੋ ਮਿੰਟ ਤਬੀਅਤ ਤਵੱਜੋ ਮੰਗਸਾਂ ਮੈਂ ਇੱਕ ਤਾਰਫ ਹੋਰ ਵੈਣ ਕਰਕੇ ਵੀ ਕਰਾਵਾਂ ਪਰਦੇ ਅੰਦਰ ਮੇਰੀਆਂ ਮਾਵਾਂ ਭੈਣਾਂ ਧੀਆਂ ਬੈਠੀਆਂ ਤੇ ਤੁਸੀਂ ਵੀ ਸੁਣ ਲਓ। ਉਹ ਇੱਕ ਬੇਵਾ ਮਾਂ ਦੀ ਆਸ ਦਾ ਤਾਰਾ ਲੱਥਾ ਜ਼ੀਨ ਤੋਂ ਸਿਹਰਿਆਂ ਨਾਲੇ ਤੇ ਸ਼ਬੀਰ ਦੇ ਡੇ ਦਿਆਂ ਹਸਨ ਦਾ ਚਾਨਗੀ ਆਈ ਜੀਂਦਿਆਂ ਥੀ ਜੀ ਜੀ ਮੈਂ ਬਿਸਮਿਲਾ ਕਰ ਮੈਂ ਬਿਸਮਿਲਾ ਕਰਾਂ ਜੀ ਮੈਂ ਮੇਰਾ ਦਿਲ ਇੱਕ ਸਤਰ ਮਸਾਹਿਬ ਦੀ ਸੁਣ ਲਓ ਮੈਂ ਮਿੰਬਰ ਛੋੜ ਦੇਵਾਂ ਲੇਕਿਨ ਮੈਂ ਆਮ ਸ਼ਹਾਦਤ ਨਹੀਂ ਪਿਆ ਪੜਦਾ ਜੈ ਸ਼ਹਾਦਤ ਦਾ ਦੋ ਵਾਰ ਤਜ਼ਕਰਾ ਮੇਰੇ ਭਰਾ ਕੀ ਜੀ ਕਰਾਂ ਦੋ ਵਾਰ ਤਜ਼ਕਰਾ ਮੇਰੇ ਭਰਾ ਕੀਤਾ ਹੈ ਲੇਕਿਨ ਜ਼ਾਕਰਾ ਨਹੀਂ ਪੜੀ ਮੈਂ ਚਾਹੁੰਦਾ ਜੋ ਇਹ ਵੀ ਮੁਕੰਮਲ ਹੋ ਜਾਵੇ ਅੱਜ ਢੇਰ ਸਾਰੇ ਕੁਸ ਗਏ ਨੇ ਅਲੀ ਦੀਆਂ ਧੀਆਂ ਦੇ ਆਪਣੇ ਜ਼ੌਕ ਦੇ ਮੁਤਾਬਿਕ ਸਾਰੇ ਜ਼ਾਕਰ ਪੜਸਨ ਮੈਂ ਲੰਬਾ ਨਹੀਂ ਆਉਣਾ ਕਾਸਿਮ ਕੋ ਘੋੜੇ ਤੇ ਚੜਾਇਆ ਸੀ ਇੱਥੋਂ ਸ਼ੁਰੂ ਕਰ ਕੋਈ ਤਿਆਰੀ ਨਹੀਂ ਮੇਰੇ ਘੰਟਿਆਂ ਦੇ ਮਜ਼ਮੂਨ ਹਨ ਭਾਈ ਆਰਿਫ ਕਾਸਿਮ ਨੂੰ ਘੋੜੇ ਤੇ ਚੜਾਇਆ ਸ ਲਫ਼ਜ਼ ਮਸਾਹਿਬ ਦਾ ਹੈ ਤੇਰੀ ਸਮਝ ਚ ਆ ਜਾਏ ਕੱਲਾ ਨਹੀਂ ਜਦੋਂ ਘੋੜੇ ਤੇ ਚੜਾਇਆ ਸ ਕਾਸਿਮ ਦੀਆਂ ਫੁੱਫੀਆਂ ਵੀ ਮੌਜੂਦ ਹਨ ਕਾਸਿਮ ਦੀਆਂ ਮਾਵਾਂ ਵੀ ਮੌਜੂਦ ਹਨ ਕਾਸਿਮ ਦੀਆਂ ਭੈਣਾਂ ਵੀ ਮੌਜੂਦ ਹਨ ਢੇਰ ਯਾਦ ਆਇਆ ਸਾਸਨ ਫਿਰਾ ਜਦੋਂ ਭਤਰੀਜੇ ਨੂੰ ਸਵਾਰ ਕੀਤਾ ਇਨਸ਼ਾਅੱਲਾ ਤੇਰਾ ਭਲਾ ਹੋਵੇ ਇਨਸ਼ਾਅੱਲਾ ਤੇਰਾ ਭਲਾ ਦੋ ਲਫ਼ਜ਼ ਮੇਰੇ ਨਾਲ ਸਫ਼ਰ ਕਰਨਾ ਜਿਹੜੀ ਅੱਖ ਵੁਜ਼ੂ ਕਰਨ ਆਈ ਉਹਦਾ ਜ਼ਰੂਰ ਹੋ ਸੀ ਦਰਬਾਰ ਹੁਸੈਨ ਦੀ ਕਸਮ ਕਸਮਾਂ ਦਾ ਆਦਿ ਨਹੀਂ ਮੁਰਖੀਨ ਇਤਫਾਕ ਨਾਲ ਲਿਖ ਗਏ ਜਦੋਂ ਕਾਸਿਮ ਘੋੜੇ ਤੇ ਚੜਿਆ ਕਾਸਿਮ ਦੇ ਪੈਰ ਰਕਾਬਾਂ ਤਾਈਂ ਨਹੀਂ ਪਹੁੰਚੇ ਇੱਕ ਹੋਰ ਲਫ਼ ਸੁਣ ਲਓ ਬਨਾਵਟ ਬਣਾਵਾਂ ਮੁਜਰਮ ਹੋਵਾਂ ਸਾਰੇ ਜਵਾਨਾਂ ਦੀਆਂ ਆਪਣੀਆਂ ਸਵਾਰੀਆਂ ਹਨ ਤਾਰੀਖ ਦਾ ਲਫ਼ਜ਼ ਪਿਆ ਦੈ ਸਾਰੇ ਜਵਾਨਾਂ ਦੀਆਂ ਆਪਣੀਆਂ ਸਵਾਰੀਆਂ ਹਨ ਮੁਰਖੀਨ ਇਤਫਾਕ ਨਾਲ ਲਿਖ ਗਏ ਜੈ ਮਹਮਲ ਤੇ ਕਾਸਿਮ ਦੀ ਅੰਮਾ ਹਾਈ ਨਾ ਵਤਨ ਤੋਂ ਲੈ ਕੇ ਕਰਬਲਾ ਦੇ ਆਵਣ ਤਾਈਂ ਉਸੇ ਮਹਮਲ ਵਿੱਚ ਕਾਸਿਮ ਆ ਕਈ ਵੇਲੇ ਪੁੱਤਰ ਦਾ ਮੱਥਾ ਚੁੰਮਦੀ ਆਈ ਕਈ ਵੇਲੇ ਪੁੱਤਰ ਦਾ ਪੈਰ ਚੁੰਮਦੀ ਆਈ ਕਈ ਵੇਲੇ ਪੁੱਤਰ ਦੇ ਹੱਥ ਚੁੰਮਦੀ ਆਈ ਤੇਰਾ ਭਲਾ ਹੋਵੇ ਤੇਰਾ ਭਲਾ ਹੋਵੇ ਥੋੜ੍ਹੀ ਜਿਹੀ ਤਬੀਅਤ ਮਿਲਾ ਤਿਆਰੀ ਕਰ ਮੇਰੇ ਨਾਲ ਪੁਰਾਣਾ ਮੱਦਾ ਖਾਂ ਖਰਾਇਤ ਪਿੰਨਾ ਮੈਦਾਨ ਨੂੰ ਟੁਰਿਆ ਆਇਆ ਮੈਦਾਨ ਵਿੱਚ ਲੰਬਾ ਨਾ ਹੋਵਾਂ ਆਇਆ ਮੈਦਾਨ ਵਿੱਚ ਮੁਕਾਬਲ ਤਲਬ ਕੀਤਾ ਅੱਬਾਸ ਇੱਕ ਟਿੱਬੇ ਤੇ ਚੜਿਆ ਕਾਸਿਮ ਦੀ ਜੰਗ ਵੇਖਣ ਵਾਸਤੇ ਟਿੱਬੇ ਤੇ ਚੜਿਆ ਮੈਂ ਬਨਾਵਟ ਦਾ ਲਫ਼ਜ਼ ਕੋਈ ਨਹੀਂ ਆਖਣਾ ਰੋਵਣਾ ਤਾਂ ਨਸੀਬ ਦਾ ਹੈ ਟਿੱਬੇ ਤੇ ਚੜਿਆ ਕਾਸਿਮ ਨੇ ਮੁਕਾਬਲ ਤਲਬ ਕੀਤਾ ਸਿਮਰਾਨ ਦਾ ਵਸਦਾ ਬੇਗੈਰਤ ਅਰਜ਼ਕ ਨਾਮੀ ਮਲਾਉਣ ਚਾਰ ਪੁੱਤਰਾਂ ਦੇ ਰੱਲੇ ਆਇਆ ਹੋਇਆ
ਇਹ ਆਦਾ ਇਹ ਬੱਚਾ ਹੈ, ਮੈਂ ਵੀ ਆਪਣਾ ਨਿੱਕਾ ਪੁੱਤਰ ਟੁਰੇ ਨਾ ਇਸ ਟੋਰਿਆ ਹੈ। ਟਿੱਬੇ ਤੋਂ ਅੱਬਾਸ ਦੀ ਆਵਾਜ਼ ਆਈ ਹੈ, ਆਂਦਾ ਪਈ ਜ਼ਰਾ ਉਛਲ ਕੇ ਦੱਸ ਮੈਂ ਅਲੀ ਦਾ ਪੋਤਰਾ। ਮਲਾਉਣ ਵਾਸਿਲ ਜਹੰਨਮ ਹੋਇਆ, ਦੂਜਾ ਆਇਆ, ਤੀਜਾ ਆਇਆ, ਚੌਥਾ ਆਇਆ, ਮਾਰੇ ਗਏ। ਚਾਰ ਪੁੱਤਰਾਂ ਦਾ ਇੰਤਕਾਮ ਦਿਲ ਚ ਲੈ ਕੇ ਇਹ ਬੇਗੈਰਤ ਘੋੜੇ ਤੇ ਚੜਿਆ ਹੈ। ਤਾਰੀਖ ਦੇ ਲਫ਼ਜ਼ ਜਿਹੜੇ ਜਵਾਨ ਬੈਠੇ ਉਹ ਇੱਕ ਬਹੁਤ ਬੜਾ ਗੁਰਸ ਚਾਇਆ ਹੈ, ਘੋੜਾ ਦੁਰਾਇਆ ਹੈ, ਜ਼ਹਿਨ ਚ ਇੰਤਕਾਮ ਇਹਨੂੰ ਡਿੱਠਾ ਹੈ। ਅੱਬਾਸ ਇਹਨੂੰ ਆਂਦਿਆਂ ਉਬਾਹਲ ਨਾਲ ਜ਼ਹਰਾ ਦੇ ਚੰਨ ਤੇ ਕਦਮਾਂ ਤੇ ਮੱਥਾ ਰੱਖ ਕੇ ਆਦਾ ਹੈ, ਮੇਰੇ ਇਹਨਾਂ ਤੋਂ ਸ਼ੇਰ ਨਾ ਮਾਰਾ, ਇਹਦੇ ਮੁਕਾਬਲੇ ਚ ਮੈਨੂੰ ਵੰਜਣ ਦੇ। ਅੱਲਾ ਭਾਵੇਂ ਤੂੰ ਆਬਾਦ ਰਹੇ, ਅੱਲਾ ਭਾਵੇਂ ਤੂੰ ਆਬਾਦ ਰਹੇ, ਬਸ ਹੋ ਗਈ ਮੁਕਾਨ, ਇਹਨਾਂ ਤੋਂ ਨਾ ਮਰਾ ਮੇਰੇ ਸ਼ੇਰ। ਜੀ ਜੀ ਬੇਗੈਰਤ ਨੂੰ ਵੇਖ, ਮਾਂ ਦੀ ਅਜ਼ਮਤ ਦਾ ਵਾਸਤਾ ਹੀ, ਮਾਂ ਦੇ ਸ਼ਕਿਸ਼ਤਾ ਪਹਿਲੂ ਦਾ ਵਾਸਤਾ ਹੀ ਇਹਦੇ ਮੁਕਾਬਲੇ ਚ ਮੈਨੂੰ ਵੰਜਣ ਦੇ। ਸੈਯਦ ਆਦਾ ਅੱਬਾਸ ਵੈਸੇ ਵੀ ਤਾਂ ਚੁੱਪੇ ਚਲਾਣਾ ਹੀ, ਘਬਰਾ ਨਹੀਂ, ਕਾਸਿਮ ਅਲੀ ਦਾ ਪੋਤਰਾ ਹੈ। ਦੂੜ ਉੱਠੀ, ਦੂੜ ਫੱਟੀ, ਵੇਖਿਨ ਤਾਂ ਕਾਸਿਮ ਜ਼ੀਨ ਤੇ ਆ, ਬੇਗੈਰਤ ਜ਼ਮੀਨ ਤੇ ਆ। ਇਵੇਂ ਬਤੂਲ ਦੀ ਨੂੰਹ ਦੇ ਪਾਸੇ ਡੇਗ ਕੇ ਅੱਬਾਸ ਆਂਦਾ ਹੈ, ਮੁਬਾਰਕ ਹੋਵੀ ਤੇਰੇ ਕਾਸਿਮ ਜੰਗ ਜਿੱਤ ਲਈ। ਲਫ਼ਜ਼ ਮਸਾਹਿਬ ਦਾ ਹੈ, ਬੇਹਯਾ ਦੇ ਨਾਮ ਨਾ ਸਮਝੋ, ਖੈਬਰ ਗੀਰ ਦਾ ਪੋਤਰਾ ਹੈ। ਸਾਰੇ ਰਲ ਕੇ ਹਮਲਾ ਕਰੋ, ਬਹੁਤ ਜਲਦੀ ਕਰ ਰਹੇ ਹਾਂ, ਹੁਣ ਇਨਸਾਫ ਕਰਿਆ ਹੈ। ਜਵਾਨ ਬਜ਼ੁਰਗ ਜਿਹੜੇ ਵੀ ਬੈਠੇ ਹੋ, ਜਿਨ੍ਹਾਂ ਦੇ ਜਵਾਨ ਹਨ ਮੌਲਾ ਉਹਨਾਂ ਦੇ ਸ਼ਹਿਰ ਆਬਾਦ ਕਰੇ, ਜਿਨ੍ਹਾਂ ਸਿਹਰੇ ਨਹੀਂ ਪਾਏ ਮਾਲਿਕ ਉਹਨਾਂ ਨੂੰ ਖੁਸ਼ੀਆਂ ਵਿਖਾਵੇ। 9 ਲੱਖ ਮਾਰਾਂ ਨਾਲ ਹੈ, ਦਰਮਿਆਨ ਚ ਹਸਨ ਦਾ ਯਤੀਮ ਮਰੀਵਣ ਵਾਲਾ ਹੈ। ਦਰਬਾਰ ਦੀ ਕਸਮ ਹੈ, ਕਈ ਪਾਸੋਂ ਨੇਜ਼ੇ ਦਾ ਵਾਰ, ਕਈ ਪਾਸੋਂ ਤੀਰ ਦਾ ਵਾਰ, ਕਈ ਪਾਸੋਂ ਤਲਵਾਰ ਦਾ ਵਾਰ, ਔਖਾ ਪਿਆ ਲਾਂਦਾ ਹੈ, ਹੱਕਲ ਮਾਰ ਕੇ ਆਦਾ ਹੈ, ਚਾਚਾ ਅਦਰਿਕਨੀ ਫੀ ਸਬੀਲ ਅੱਲਾ, ਮੈਂ ਲਹਿ ਗਿਆ। ਜਿਹੜੇ ਹੁਣ ਤਾਈ ਨੇ ਔਰ ਉਹਨੇ ਤੇ ਆਏ ਮਜਲਸ ਚੋ, ਕਮਰ ਤੇ ਹੱਥ ਰੱਖ ਕੇ ਗਰੀਬ ਟੁਰਿਆ ਹੈ, ਗਰੀਬ ਦੇ ਆਵਣ ਤਾਈ ਮਸ਼ਰਕ ਦੇ ਘੋੜੇ ਮਗਰਬ ਫਜ ਗਏ, ਮਗਰਬ ਦੇ ਘੋੜੇ ਮਸ਼ਰਕ ਫਜ ਗਏ। ਜਿਵੇਂ ਮੁਸਾਫਿਰ ਨੂੰ ਮੰਜ਼ਲ ਨਹੀਂ ਮਿਲਦੀ, ਇਬਰਤ ਦੀ ਅੰਗਲ ਮੋਹੇ ਚ ਪਾ ਕੇ ਆਦਾ ਹੈ, ਕਿੱਥੇ ਲੈ ਬੈਠਾ ਓ ਮੇਰਾ ਮੋਹੇ ਫਿਰੋ ਦੀ ਨਿਸ਼ਾਨ। ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੂੰ ਆਬਾਦ ਰਹੇ। ਸੱਜੜੇ ਦਾ ਖੱਬੇ ਡੇ ਦਾ ਕਾਸਿਮ ਕੋਈ ਨਹੀਂ, ਹਕਲਾ ਮਾਰ ਕੇ ਆਦਾ ਹੈ, ਕਿੱਥੇ ਲੱਥਾਂ ਓ ਮੇਰਾ ਮੋਏ ਫਿਰੋ ਦੀ ਨਿਸ਼ਾਨੀ। ਬਚੜਾ ਜਵਾਬ ਨੇ ਜਿਹੜੇ ਮੈਂ ਸਾਹਿਬ ਸੁਣਾਇਆ ਹੈ, ਉਹ ਹਸਨੀ ਸ਼ਜਰ ਦੀ ਕਾਈ ਕੱਲੀ ਕਹਿ ਜਾ, ਕਾਈ ਕੱਲੀ ਕਹਿ ਜਾ, ਤੂੰ ਉੱਠੀ ਆਵਾਜ਼ ਆਉਂਦੀ ਹੈ, ਚਾਚਾ ਮੈਂ ਕੋਈ ਇੱਕ ਜਾਤ ਹਾਂ ਜੋ ਜਵਾਬ ਦੇਵਾਂ। ਹਾਏ ਮਜਬੂਰੀ ਗਰੀਬ ਨੇ ਦਸ਼ਤੇ ਨੈਣ ਵਾ, ਚਾਦਰ ਵਿਛਾਈਏ, ਕਾਈ ਕੱਲੀ ਕਹਿ ਜਾ ਤੂੰ, ਕਾਈ ਕੱਲੀ ਕਹਿ ਜਾ ਤੂੰ, ਕਲੀਆਂ ਵਧਾ ਚੁਣਦਾ ਆਵਾਜ਼ ਆਉਂਦੀ ਹੈ, ਅਕਲੀਆਂ ਵਧਾ ਚੁਣਦਾ। ਡਿੱਠਾ ਇੱਕ ਬੁਰਕੇ ਪੋਸ ਜਵਾਨ ਏ, ਜਿਹੜਾ ਨਾਲ ਕਲੀਆਂ ਵਧਾ ਚੁਣਦਾ। ਸੈਯਦਾ ਦਾ ਕੌਣ ਏ, ਔਖੇ ਵੇਲੇ ਗਰੀਬ ਤੇ ਮਿੰਨਤਾ ਲਾਵਣ ਵਾਲਾ। ਬੁਰਕੇ ਪੋਸ ਦੀ ਆਵਾਜ਼ ਆਈ ਏ, ਗੱਲ ਸੁਣ ਤੇਰਾ ਹਸਨ ਫਿਰਾ, ਹੋ ਜਡਾਂ ਫਿਰਾਵਾਂ ਦੀ ਕੰਡ ਖਾਲੀ ਆਉਂਦੀ ਏ, ਫਿਰਾ ਯਤੀਮ ਤੇ ਰਾਜ਼ੀ ਏ। ਮੁੱਕ ਗਈ ਮੇਰੀ ਪੜ੍ਹਾਈ, ਰੋਣ ਵਾਲਿਓ ਮਾਂ ਦਾ 13 ਸਾਲ ਦਾ ਇੱਕ ਬੈਣ ਪੜ੍ਹਨਾ, ਮਾਂ ਰਾਤ ਪਰਨਾਇਆ, ਮਾਂ ਮੰਤਾਂ ਨਾਹਿਨ ਦਿੱਤੀਆਂ, ਬੱਚਿਆ ਹੀ ਤਣਾਹ, ਜਿਹੜਾ ਗਰੀਬ ਹਾਂ ਨਾਲ ਲਾਇਆ। ਖੈਮੇ ਦੇ ਬੂਹੇ ਤੇ ਆਏ, ਕਾਸਿਮ ਦੀ ਮਾਂ ਵੈਣ ਕਰਕੇ ਆਦੀ ਏ, ਮਾਂ ਸਦਕੇ ਉਹ ਵੀ ਕਿਹੜੇ ਬਦਲਾਂ ਛੁਪ ਗਿਆ, ਗਰੀਬ ਗਰੀਬ ਆ, ਸ਼ਰਮ ਪਿਆ ਕਰੇ ਨਾ ਪੜ੍ਹਾ ਮੈਂ ਕਾਸਿਮ ਦੀ ਸ਼ਹਾਦਤ ਦਾ ਜੁਮਲਾ, ਤੂੰ ਸ਼ਰਮ ਨਾਲ ਪਵੇ। ਜੇ ਰੋਣ ਆਇਆ ਤਾਂ ਹੱਕਲ ਮਾਰ ਕੇ ਆਦੀ ਏ, ਕਿੱਥੇ ਰਹਿ ਗਿਆ ਉਹ ਬੇਵਾ ਮਾਂ ਦਾ ਸਾਰਾ ਬਚੜਾ।
کربلا دا غریب نیڑے آئے قاسم نظر نہیں آیا بی بی آدی زہرا دا چن میرا قاسم نہیں آیا سید خاموش ہے دوجے لفظ بی بی آکھن بی بی آدی میرے قاسم وفا نہیں کی تھی غریب دی آواز آندی ہے انج ناک جی میں تیرے قاسم وفا کی تھی انج کہیں نہیں کرنی بی بی آدی ہے بات یتیم سمجھ کے چھوڑا ہے یا قبر بنو ہے اس ولے کربلا دے غریب نے ہاں نالو گٹھڑی جدا کی تھی ہے سید آدھا ہے اے لاشے تیرے قاسم دیئے ماتم کرنا ہے ماتم دیئے لاشے تیرے قاسم دیئے جائے کون چادر ویچ میں پایا ہے اے لاشے تیرے قاسم دیئے جائے کون چادر ویچ میں پایا ہے اے لاشے تیرے قاسم دیئے جائے کون چادر ویچ میں پایا ہے میدان چھوٹکڑے چھوڑ چھوڑ میں کارمات ٹکڑے چون چون کے چن قاسم جوڑ بنا ہتھاں تے چایا خیمے دے اندر گھن آئی ایویں مٹی تے رکھی ہے لاش ہن لفظ غور نال سن رہے ہو تو بہت بڑا مصائب ہے سکی ماں ہے ایویں چکر لاونے شروع کیتے علی دی دھی دی آواز آئی ہے بھر جائی پتر جو آئے رکھے چکر ودی لینی ہے رو کے آ دی علی دی دھی میں نو پتہ نہیں لگدا میرے پتر دی سران دی کیڑی میرے پتر دی پواں دی کیڑی ہے جھکی ہے اسنی شجر دی کلی جائیے اکھاں دے نیڑے گھنائیے آ دی وی نہیں مورخ لکھ دین چالی کلی چائی آدھی رہی ہے اے بھی نہیں علی دی دھی دی آواز آئی اما بھر جائی کے تلاش پہ کریں دیئے اس ولے ماتم کر کے آدھی پہی ٹکڑے گر دیا قاسم دے سارے سیرے آمالا نہیں لبدا کر ماتم تیرے مزہ میں جائے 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 جٹھارا میں جیت پہی ٹکڑے گر دیا قاسم دے سارے سیرے آمالا نہیں لبدا قسمت میں اللہ را سے دے آیا وین جناب فروادات گانے والا نہیں لبدہ